वाहे गुरु तुमरे गुण क्या कहा मेरे सतगुरा, जब गुर बोले तब विषम होए जाए। हम जैसे अपराधी अवर कोई राखे, जैसे हम सतगुर राख लिए छड़ाए। तू गुर पिता तू है गुर माता, तू गुर बंदप सखा सखाए, तू गुर बंदप सखा सखाए। बख्शिशां दे मालक, दया दे सागर, कृपा निदान, गरीब नवाज, चवर छत्र तखत दे स्वामी, पतित पावन भगत वच्छल, जुगो जुग अटल सतगुरु, तन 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 श्री गुरु ग्रंथ साहिब जी महाराज, सतगुरु पातशाह जी दे पावन पवित्र चरणा विच आप जी बहुत ही अदब सत्कार सहित जुड़े बैठे हो। सतगुरु दे जीवन दियां कुछ होर बातां आप जी दे नाल सांझियां कर सकां। आप संगत अपनी असीस दियो, फतेह बख्शिश करो जी। आखो जी वाहिगुरु जी का खालसा, वाहिगुरु जी की फतेह। गुरु रूप साध संगत जी, मनुखी जीवन के अंदर एक चीज़ सानू वेखन नू मिलती है कि कोई इंसान जदों किसी का प्रभाव कबूलता है, जदों किसी का असर कबूलता है, वो असर भावें चंगा होवे जां वो असर भावें बुरा होवे। जे किसी नू आदमी अपनी नज़र दे विच बुरा मन बैठता है, तो फिर जदों ओदी बंदा गल्लां करता है, तो कई प्रकार की ओदी लोकां दे नाल तुलना करता है, बुरे बंदियां दे नाल तुलना करके आदमी आखदा है वह बंदा तो इस तरह का है जी। तो जदों किसी दे मन दे अंदर किसी की चंगयाई का प्रभाव पै जाए, तो बंदा ओदी चंगयाई नू बयान करन वास्ते कई प्रकार के चंगे पुरशां की तुलना करके आदमी गल करेगा, फलाना इंसान तो ऐसा है, फलाना इंसान तो इस तरह के भले इंसान वर्ग है। मैं आप नू बेनती करा, सिख धर्म के अंदर दो भाई गुरदास होए और दोनों का अपना एक जिक्र है। एक भाई गुरदास जी जिहड़े धन गुरु अमरदास पातशाह तो लैके सतगुरु गुरु हरगोबिंद साहब सच्चे पातशाह जी तक होए हैं, जिन्हां ने गुरु अर्जन देव पातशाह जी की सेवा विच सतगुरु गुरु ग्रंथ साहब जी की पावन बीड़ भी लिखी है। उस तो उपरंत भाई गुरदास जी के अपने वारा और उन्होंने अपने कवित भी हैं। वो भाई गुरदास जिन्हां ने गुरमत का प्रचार सतगुरु के घर के अंदर लंबे समय तक किया, सतगुरु की वड्याई सतगुरु की उस्तत उन्होंने भी की। तो विद्वाना का एक विचार है, वह कहते ने अगर तुसी परमात्म भगती पढ़नी है, परमात्म भगती मतलब परमात्मा नाल प्रेम पढ़ना है, परमात्मा नाल जुड़न का ढंग सीखना है, परमात्मा नाल एकमेक हो सकीए ऐसी विचारधारा का पता करना है, तो कहिंदे फिर तुसी काम करो, तुसी गुरु ग्रंथ साहिब सतगुरु जी नूं पढ़िया करो, गुरु ग्रंथ साहिब सतगुरु जी नूं विचारिया करो। पर कहिंदे जे किधरे मन दे अंदर ऐसा एक विचार है कि गुरु नाल परमात्मा नाल जुड़न तो पहला असी अपने सतगुरु दे नाल जुड़ जाइए, अपने सतगुरु दे प्यारे बन सकीए, सतगुरु दे नाल इकमिक हो सकीए, सतगुरु सानू प्यार करे, तो कहिंदे ने फिर काम करो, पहला भाई गुरदास जी नूं पढ़ लवो, भाई गुरदास जी दीआं रचनावां पढ़ो, उन्हां दे कवित उन्हां दीआं वारां पढ़ो। भाई गुरदास की कवित और वारां दे अंदर गुरु प्रेम झलक झलक के पैंदा और उन्हां दे उस प्रेम तो मन नूं तेरे नूं हुलारा मिलेगा, तेरे मन अंदर उत्साह पैदा होवेगा कि मैं अपने सतगुरु नाल जुड़ना है। एक भाई गुरदास जी ए, दूसरे भाई गुरदास ओ जिन्हां दा जिक्र आंदा है कि सतगुरु गुरु गोबिंद सिंह पिता दे प्रथाए
ਉਹ ਭਾਈ ਗੁਰਦਾਸ ਜੀ ਦੇ ਮਨ ਉੱਪਰ ਐਸੀ ਚੰਗਿਆਈ ਦਾ ਪ੍ਰਭਾਵ ਪੈਂਦਾ ਹੈ। ਉਹ ਗੁਰੂ ਗੋਬਿੰਦ ਸਿੰਘ ਸਤਿਗੁਰ ਜੀ ਦੀ ਉਸਤਤ ਕਰਨੀ ਆਪਣੀ ਮੁੱਖ ਤੋਂ, ਆਪਣੀ ਜ਼ੁਬਾਨ ਤੋਂ, ਆਪਣੇ ਹਿਰਦੇ ਤੋਂ ਬੰਦ ਨਹੀਂ ਕਰਦਾ। ਉਹਦੇ ਕੋਲ ਜਿੰਨੇ ਕੁ ਉਹ ਸੀ ਕਵੀ ਇੱਕ ਇਨਸਾਨ, ਅਤੇ ਕਵੀ ਦਾ ਆਪਣਾ ਇੱਕ ਰੂਪ ਹੁੰਦਾ ਹੈ, ਜਿਵੇਂ ਦਾ ਆਦਮੀ ਹੋਵੇ ਉਸ ਢੰਗ ਦੇ ਨਾਲ ਆਦਮੀ ਗੱਲ ਕਰਦਾ ਹੈ। ਜੇ ਇੱਕ ਚਿੱਤਰਕਾਰ ਹੋਵੇਗਾ ਅਤੇ ਜੇ ਕਿਸੇ ਦੀ ਉਹ ਵਡਿਆਈ ਦੱਸਣਾ ਚਾਹੇਗਾ ਅਤੇ ਉਸ ਦਾ ਉਹ ਚਿੱਤਰ ਖਿੱਚੇਗਾ ਅਤੇ ਚਿੱਤਰ ਖਿੱਚ ਕੇ ਉਹਦੀ ਵਡਿਆਈ, ਉਹਦੀ ਉਪਮਾ ਨੂੰ ਉਹ ਬਿਆਨ ਕਰੇਗਾ। ਜੇ ਕੋਈ ਆਦਮੀ ਇੰਜ ਕਹੀਏ ਕਿ ਗੀਤਕਾਰ ਹੁੰਦਾ ਹੈ ਅਤੇ ਉਹ ਆਦਮੀ ਗੀਤ ਬਣਾ ਕੇ ਕਿਸੇ ਦੀ ਉਸਤਤ ਬਿਆਨ ਕਰੇਗਾ, ਅਤੇ ਜੇ ਕੋਈ ਕਵੀ ਹੈ ਅਤੇ ਕਵੀ ਆਪਣੇ ਢੰਗ ਦੇ ਨਾਲ ਕਿਸੇ ਦੀ ਉਸਤਤ ਬਣਾ ਕੇ ਬਿਆਨ ਕਰੇਗਾ। ਇਹ ਭਾਈ ਗੁਰਦਾਸ ਦੂਜੇ ਜਿਹੜੇ ਹੋਏ ਬੜੇ ਵਿਦਵਾਨ ਸਨ ਅਤੇ ਇਹ ਕਵੀ ਜਨ ਸਨ। ਇਹ ਕਵੀ ਭਾਈ ਗੁਰਦਾਸ ਜੀ ਇਹਨਾਂ ਧੰਨ ਗੁਰੂ ਗੋਬਿੰਦ ਸਿੰਘ ਪਿਤਾ ਦੀ ਉਸਤਤ ਦੇ ਅੰਦਰ ਇੱਕ ਬੜੀ ਵੱਡੀ ਸਾਰੀ ਇੱਕ ਵਾਰ ਲਿਖੀ, ਔਰ ਉਸ ਵਾਰ ਦੇ ਅੰਦਰ ਵਾਰ ਵਾਰ ਅਨੇਕਾਂ ਉਸਤਤਾਂ ਦੇ ਦੇ ਕੇ ਇੱਕ ਜ਼ਿਕਰ ਕਰਦੇ ਗਏ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਪਰ ਇਤਨੀਆਂ ਬਾਤਾਂ ਕਹਿਣ ਦੇ ਨਾਲ ਨਾਲ ਉਹਨਾਂ ਨੇ ਇੱਕ ਵਿੱਚ ਪੰਗਤੀ ਬੜੀ ਕਮਾਲ ਦੀ ਆਖੀ, ਜਿਹੜੀ ਮੈਂ ਪੰਗਤੀ ਆਪ ਜੀ ਦੇ ਸਨਮੁੱਖ ਖੋਲ੍ਹਣੀ। ਉਹਨਾਂ ਨੇ ਇੱਕ ਬਚਨ ਕੀਤਾ, ਪ੍ਰਾਨ ਮੀਤ ਪਰਮਾਤਮਾ ਪੁਰਖੋਤਮ ਪੂਰਾ। ਕਹਿਣ ਲੱਗੇ ਉਹ ਜੋ ਪਰਮੇਸ਼ਰ ਹੈ, ਜੋ ਪੂਰਨ ਹੈ, ਉਹ ਜੋ ਸਭ ਦਾ ਮਿੱਤਰ ਹੈ, ਉਹ ਜੋ ਪ੍ਰਾਣਾਂ ਦਾ ਆਸਰਾ ਹੈ, ਪੋਖਣਹਾਰ ਪਾਤਸ਼ਾਹ ਪ੍ਰਤਪਾਲਨ ਊਰਾ, ਉਹ ਵਾਹਿਗੁਰੂ ਜੋ ਪਾਲਣਹਾਰਾ ਹੈ, ਸਭ ਥਾਂ ਦੇ ਉੱਤੇ ਪਾਲਦਾ ਹੈ। ਕਹਿੰਦੇ ਨੇ ਪਤਿਤ ਉਧਾਰਨ ਪ੍ਰਾਨ ਪਤ ਸਦ ਸਦਾ ਹਜੂਰਾ। ਵਾਹਿਗੁਰੂ ਜੀ ਜੋ ਪਤਿਤਾਂ ਦਾ ਉਧਾਰ ਕਰਦੇ ਨੇ, ਵਾਹਿਗੁਰੂ ਜੀ ਜੋ ਪ੍ਰਾਣਾਂ ਦੇ ਆਸਰੇ ਨੇ, ਵਾਹਿਗੁਰੂ ਜੀ ਜੋ ਸਭ ਥਾਂ 'ਤੇ ਮੌਜੂਦ ਨੇ। ਇਤਨੀ ਬਾਤ ਕਹਿ ਕੇ ਕਹਿੰਦਾ ਮੈਨੂੰ ਉਸ ਵਾਹਿਗੁਰੂ ਜੀ ਦਾ ਜਿੰਦਾ ਜਾਗਦਾ ਸਰੂਪ ਮੇਰੇ ਸਾਹਮਣੇ ਧੰਨ ਗੁਰੂ ਗੋਬਿੰਦ ਸਿੰਘ ਜੀ ਹਨ, ਮੈਂ ਉਹਨਾਂ ਨੂੰ ਦੇਖਦਾ ਹਾਂ ਅਤੇ ਮੈਨੂੰ ਇੰਝ ਲੱਗਦਾ ਹੈ ਕਿ ਮੈਂ ਸਮਝੋ ਪਰਮਾਤਮਾ ਨੂੰ ਸਾਕਸ਼ਾਤ ਇਸ ਧਰਤੀ ਦੇ ਉੱਪਰ ਵੇਖ ਲਿੱਤਾ। ਉਹਨਾਂ ਦੇ ਬੋਲ ਹਨ, ਕਹਿੰਦੇ ਨੇ ਅਗਲਾ ਉਹਨਾਂ ਨੇ ਬਚਨ ਕੀਤਾ, ਕਹਿਣ ਲੱਗੇ ਵਹਿ ਪ੍ਰਗਟਿਓ ਪੁਰਖ ਭਗਵੰਤ ਰੂਪ ਗੁਰੂ ਗੋਬਿੰਦ ਸੂਰਾ। ਇੱਕ ਬਚਨ ਇੱਥੇ ਉਹਨਾਂ ਸੂਰਮਾ ਇੱਥੇ ਵਰਤਿਆ, ਸੂਰਾ ਦਾ ਮਤਲਬ ਹੈ ਸੂਰਮਾ। ਵਹਿ ਪ੍ਰਗਟਿਓ ਪੁਰਖ ਭਗਵੰਤ ਰੂਪ ਗੁਰੂ ਗੋਬਿੰਦ ਸੂਰਾ। ਅਤੇ ਮੈਂ ਆਪ ਨੂੰ ਬੇਨਤੀ ਕਰਾਂ, ਸੂਰਾ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਵੀ ਸਤਿਗੁਰਾਂ ਨੇ ਵਾਰ ਵਾਰ ਵਰਤਿਆ, ਔਰ ਸਤਿਗੁਰ ਦੀ ਬਾਣੀ ਅੰਦਰ ਵੱਖ ਵੱਖ ਪ੍ਰਕਾਰ ਦੇ ਸੂਰਮਿਆਂ ਦਾ ਜ਼ਿਕਰ ਕੀਤਾ ਗਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇੱਕ ਉਹ ਸੂਰਮੇ ਦਾ ਜ਼ਿਕਰ ਹੈ, ਕਹਿੰਦੇ ਨੇ ਉਹ ਵੀ ਪੁਰਖ ਸੂਰਮਾ ਹੈ ਜਿਸ ਨੇ ਆਪਣੇ ਜੀਵਨ ਵਿੱਚੋਂ ਆਪਣੇ ਅਹੰਕਾਰ ਨੂੰ ਖਤਮ ਕਰ ਲਿੱਤਾ ਹੈ। ਕਿਉਂਕਿ ਅਹੰਕਾਰ ਨੂੰ ਖਤਮ ਕਰਨਾ ਇੱਕ ਬਹੁਤ ਵੱਡੀ ਲੜਾਈ ਹੈ, ਇੱਕ ਬਹੁਤ ਵੱਡਾ ਯੁੱਧ ਹੈ। ਅਤੇ ਸਤਿਗੁਰ ਦਾ ਬਚਨ ਸੋ ਸੂਰਾ ਵਰਿਆਮ ਜਿਨ ਵਿੱਚੋਂ ਅੰਕਰਨ ਮਾਰਿਆ, ਜਿਹਨੇ ਆਪਣੇ ਜੀਵਨ ਵਿੱਚੋਂ ਅਹੰਕਾਰ ਨੂੰ ਖਤਮ ਕਰ ਲਿੱਤਾ, ਉਹ ਵੀ ਇੱਕ ਸੂਰਮਾ। ਹੁਣ ਸਤਿਗੁਰ ਨੇ ਹੋਰ ਬਚਨ ਕੀਤੇ, ਕਹਿੰਦੇ ਨੇ ਇਸ ਧਰਤੀ ਦੇ ਉੱਤੇ ਮਨੁੱਖ ਕਈ ਵਾਰੀ ਬਲਸ਼ਾਲੀ ਬਣ ਜਾਂਦਾ ਹੈ, ਮਨੁੱਖ ਕਈ ਵਾਰੀ ਫੌਜਾਂ ਦਾ ਮਾਲਕ ਬਣ ਜਾਂਦਾ ਹੈ, ਬਹੁਤ ਸਾਰੀਆਂ ਤੋਪਾਂ ਦਾ ਮਾਲਕ ਬਣਦਾ ਹੈ, ਕਈ ਰਾਜ ਉਹ ਜਿੱਤ ਲੈਂਦਾ ਹੈ, ਕਈ ਸ਼ਤਰੂ ਉਹ ਜਿੱਤ ਲੈਂਦਾ ਹੈ, ਪਰ ਕਈ ਵਾਰੀ ਉਹੀ ਇਨਸਾਨ ਪੰਜ ਵਿਕਾਰਾਂ ਤੋਂ ਹਾਰ ਜਾਂਦਾ ਹੈ। ਅਤੇ ਗੁਰੂ ਗ੍ਰੰਥ ਸਾਹਿਬ ਜੀ ਜ਼ਿਕਰ ਕਰਦੇ ਕਹਿੰਦੇ ਇਹ ਜੋ ਪੰਜ ਵਿਕਾਰ ਨੇ ਇਹ ਬੜੇ ਬਲੀ ਨੇ, ਇਹਨਾਂ ਤੋਂ ਜੋ ਜਿੱਤ ਜਾਵੇ ਅਸਲ ਸੂਰਮਾ ਤਾਂ ਉਹ ਹੈ। ਸਤਿਗੁਰ ਦਾ ਫੁਰਮਾਨ ਹੈ, ਕਹਿੰਦੇ ਨੇ ਚਾਰ ਬਰਨ ਚੌਹਾਂ ਕੇ ਮਰਦਨ ਖੱਟ ਦਰਸ਼ਨ ਕਰ ਤਲੀ ਰੇ। ਕਹਿੰਦੇ ਨੇ ਚਾਰ ਵਰਨ ਖੱਤਰੀ ਬ੍ਰਾਹਮਣ ਸ਼ੂਦਰ ਅਤੇ ਵੈਸ਼, ਚਾਰ ਵਰਨ ਚੌਹਾਂ ਕੇ ਮਰਦਨ। ਮਰਦਨ ਦਾ ਮਤਲਬ ਇਹ ਵੇ ਇਹਨਾਂ ਚਾਰ ਵਰਨਾਂ ਦੇ ਜਿਹੜੇ ਚਾਰ ਵੱਡੇ ਵਿਦਵਾਨ ਹੋਣ। ਖੱਟ ਦਰਸ਼ਨ ਕਰ ਤਲੀ ਰੇ, ਜਿਨ੍ਹਾਂ ਨੇ ਛੇ ਸ਼ਾਸਤਰਾਂ ਨੂੰ ਆਪਣੀ ਤਲੀ ਦੇ ਉੱਪਰ ਰੱਟ ਕੇ ਰੱਖਿਆ ਹੋਵੇ, ਭਾਵ ਉਹਨਾਂ ਨੂੰ ਇਤਨੇ ਮੂੰਹ ਜ਼ਬਾਨੀ ਯਾਦ ਹੋਣ ਕਿ ਜਿਵੇਂ ਕੋਈ ਆਦਮੀ ਵੇਖ ਕੇ ਕੁਝ ਪੜ੍ਹਦਾ ਹੈ ਇਸ ਤਰ੍ਹਾਂ ਉਹ ਮੂੰਹ ਜ਼ਬਾਨੀ ਕੁਛ ਪੜ੍ਹ ਦਿਆ ਕਰਨ। ਖੱਟ ਦਰਸ਼ਨ ਕਰ ਤਲੀ ਰੇ, ਸੁੰਦਰ ਸੁਗੜ ਸਰੂਪ ਸਿਆਣੇ ਪੰਚੋਂ ਹੀ ਮੋਹ ਛਲੀ ਰੇ। ਕਹਿਣ ਲੱਗੇ ਜਿਹੜੇ ਪੰਜ ਨੇ ਨਾ ਇਹ ਐਸੇ ਲੋਕਾਂ ਨੂੰ ਵੀ ਛੱਲ ਲੈਂਦੇ ਨੇ, ਜਿਨ ਮਿਲ ਮਾਰੇ ਪੰਚ ਸ਼ੂਰ ਬੀਰ ਐਸੋ ਕੌਣ ਬਲੀ ਰੇ। ਕਹਿੰਦੇ ਨੇ ਜਿਨੇ ਇਹ ਪੰਜ ਵਿਕਾਰ ਮਾਰ ਲਿੱਤੇ
असल सूरमा ते धरती ते ओही है। हुण सतगुरु नूं पुछो, सतगुरु होर कोई सूरमे दा जिक्र करदे हो? ते गुरु ग्रंथ साहिब कहिंदे हाँ, होर भी अनेकां सूरमियां दा जिक्र। उहदे विच इक सूरमा उस नूं आख्या है जो किसे नूं अपनी जुबान दे देवे ते समां पैण ते कितनी भी मुश्किल आवे, कितनी भी मुसीबत आ जाए, ਕਿਸੇ ਤਰੀਕੇ ਨਾਲ ਵੀ ਉਹਨੂੰ ਜ਼ਿੰਦਗੀ ਦੇ ਹਾਲਾਤ ਵਿੱਚੋਂ ਗੁਜ਼ਰਨਾ ਪਏ, ਲੇਕਿਨ ਤਾਂ ਵੀ ਉਹ ਬੰਦਾ ਆਪਣੀ ਦਿੱਤੀ ਹੋਈ ਜ਼ੁਬਾਨ ਤੋਂ ਪਿੱਛੇ ਨਾ ਹਟੇ, ਆਪਣਾ ਕੀਤਾ ਹੋਇਆ ਜੋ ਵਾਅਦਾ ਹੈ, ਆਪਣੇ ਮੂੰਹ 'ਚੋਂ ਕੀਤਾ ਹੋਇਆ ਬੋਲ ਹੈ, ਉਸ ਬੋਲ ਨੂੰ ਉਹ ਪੂਰਾ ਪੁਗਾ ਦੇਵੇ, ਆਖਿਆ ਜਾਂਦਾ ਉਹ ਵੀ ਅਸਲ ਸੂਰਮਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਕਥਾਵਾਚਕ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਬੰਬੇ ਵਾਲੇ, ਜਿਨ੍ਹਾਂ ਦੇ ਵਾਹਿਗੁਰੂ ਦੀ ਬਹੁਤ ਕਿਰਪਾ। ਸੋ ਗੁਰੂ ਘਰ ਵਿੱਚ ਇੱਕ ਮਹੀਨਾ ਇਹ ਸੇਵਾ ਕਰਨਗੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ। ਹੁਣ ਸਾਡੇ ਕੋਲ ਗੁਰੂ ਘਰ ਦੇ ਬੱਚੇ, ਗੁਰੂ ਘਰ ਦੀ ਫੁਲਵਾੜੀ, ਜੋ ਕਿ ਹਫ਼ਤਾਵਾਰੀ ਦੀਵਾਨਾਂ ਦੇ ਵਿੱਚ ਇੱਕ ਸ਼ਬਦ ਦੀ ਹਾਜ਼ਰੀ ਭਰਦੇ ਨੇ, ਸੋ ਆਪ ਜੀ ਨੂੰ ਇੱਕ ਸ਼ਬਦ ਦੀ ਹਾਜ਼ਰੀ ਭਰਨਗੇ ਔਰ ਕੀਰਤਨ ਸਰਵਣ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਗੁਰੂ ਘਰ ਦੀ ਫੁਲਵਾੜੀ। ਛੋਟੇ ਛੋਟੇ ਬੱਚੇ ਜਿਹੜੇ ਇੱਕ ਸ਼ਬਦ ਦੀ ਹਾਜ਼ਰੀ ਭਰਦੇ ਨੇ ਹਰ ਐਤਵਾਰ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ। ਹੁਣ ਸਾਡੇ ਕੋਲ ਕੀਰਤਨੀ ਜਥਾ ਸਾਬਕਾ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਗੁਰਮੇਲ ਸਿੰਘ ਜੀ ਜੋ ਸ਼ਬਦ ਨਾਲ ਜੋੜਨਗੇ। ਬੜੀ ਕਿਰਪਾ ਇਹਨਾਂ 'ਤੇ, ਬਹੁਤ ਲੰਬਾ ਸਮਾਂ ਇਹ ਜੋ ਸੰਗਤਾਂ ਨੂੰ ਕੀਰਤਨ ਸੁਣਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਚਲੇ ਤਬ ਜਗਤ ਮੈਂ, ਪੰਥ ਚਲੇ ਤਬ ਜਗਤ ਮੈਂ, ਪੰਥ ਚਲੇ ਤਬ ਜਗਤ ਮੈਂ, ਜਬ ਤੁਮ ਕਰੋ ਜਬ ਤੁਮ ਕਰੋ ਸਹਾਇ ਜੀ, ਪੰਥ ਚਲੇ ਤਬ ਜਗਤ ਮੈਂ, ਜਗਤ ਮੈਂ ਪੰਥ ਚਲੇ ਤਬ ਜਗਤ ਮੈਂ, ਬਾਬਾ ਨੇ ਨੇ ਨੇ
ਮਾ ਬਾਰੇ ਮਾ ਸਾਰੇ ਨੀਜ਼ਾ ਨਿਜ਼ਾਰੇ ਜਾਨੀ ਜਾਨੀ ਬਾਮਾ ਬਾਨੀ ਬਾਮਾ ਮਾਰੇ ਸਮਾ ਮਾਰੇ ਜਾਨੀ ਸਾਰੇ ਸਜੀ ਮੈਂ ਆਪਣਾ ਸਤ ਤੋਹੇ ਨੇ ਬਾਜਾ ਮੈਂ ਆਪਣਾ ਸੁਤ ਤੋਹੇ ਨੇ ਬਾਜਾ ਪੇਟ ਦੇ ਸਤਿਗੁਰ ਸੀਸ ਪੇਟ ਦੇ ਸਤਿਗੁਰ ਸੀਸ ਪੇਟ ਦੇ ਸਤਿਗੁਰ
ਨਾਮ ਜੀ ਕਾਇਆ ਗੜ ਸੋ ਪੇਟ ਦੇ ਸਤਿਗੁਰ ਸਿਸ ਪੇਟ ਦੇ ਜੇ ਸਤਿਗੁਰ ਸਾਚ ਜੇ ਸਤਿਗੁਰ ਸਾਚ
ਸਤਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਕੀਰਤਨੀ ਜਥਾ ਭਾਈ ਸਾਹਿਬ ਭਾਈ ਗੁਰਮੇਲ ਸਿੰਘ ਜੀ, ਸਾਬਕਾ ਹਜ਼ੂਰੀ ਰਾਗੀ ਦਰਬਾਰ ਸਾਹਿਬ। ਇਹਨਾਂ ਨੇ ਸਾਡੇ ਕੋਲ ਇੱਕ ਹਫ਼ਤਾ ਸੇਵਾ ਕੀਤੀ ਹੈ। ਬਹੁਤ ਹੀ ਮਿੱਠੀ ਆਵਾਜ਼ ਹੈ। 40-45 ਸਾਲ ਸੇਵਾ ਕਰਦਿਆਂ ਨੂੰ ਹੋ ਗਏ ਨੇ, ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਕਿ ਵਾਹਿਗੁਰੂ ਕੀ ਅਰਦਾਸ ਕਰਨਾ ਕਿ ਇਸੇ ਤਰ੍ਹਾਂ ਹੀ ਪਰਮਾਤਮਾ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜੀ ਰੱਖੇ, ਇਸੇ ਤਰ੍ਹਾਂ ਹੀ ਗੁਰੂ ਸੰਗਤ ਦੀ ਸੇਵਾ ਕਰਦੇ ਰਹਿਣ। ਸੋ ਹੁਣ ਸਾਡੇ ਕੋਲ ਢਾਡੀ ਜਥਾ ਭਾਈ ਸਾਹਿਬ ਭਾਈ ਮੋਹਨ ਸਿੰਘ ਜੀ ਵਡਾਣਾ, ਉਹ ਆਪ ਜੀ ਨੂੰ ਢਾਡੀ ਵਾਰਾਂ ਨਾਲ ਨਿਹਾਲ ਕਰਨਗੇ। ਸੇਵਾ ਸੰਗਤਾਂ ਦੀ ਜਿਹੜਾ ਵੀ ਕਮਾਵੇ, ਸਮਾਂ ਤੇ ਸਵਾਸ ਦੋਵੇ ਹੋਰ ਸਫਲੇ ਮੂੰਹ ਮੰਗੀਆਂ ਮਰਾਤਾ ਪਾਵੇ, ਸਮਾਂ ਤੇ ਸਵਾਸ ਦੋਵੇ ਹੋਰ ਸਫਲੇ ਮੂੰਹ ਮੰਗੀਆਂ ਮਰਾਤਾ ਪਾਵੇ।
ਵਿੱਚ ਆਇਆ ਕਰ, ਦਿੱਤਿਆ ਕਿ ਨਾਮ ਸੱਚੇ ਰੱਬ ਦਾ ਹੱਥੀ ਆਇਆ ਕਰ, ਜਦੋਂ ਸਮਾਂ ਮਿਲੇ ਮਨਾ ਸੰਗਤ ਵਿੱਚ ਆਇਆ ਕਰ, ਦਿੱਤਿਆ ਕਿ ਨਾਮ ਸੱਚੇ ਰੱਬ ਦਾ ਹੱਥੀ ਆਇਆ ਕਰ, ਸੰਗਤਾਂ ਦੀ ਸੰਗਤਾਂ ਦੀ ਧੂੜ ਹੈ ਭਮਰਦੀ ਲੋਚਦਾ, ਰੋਜ ਚੁੱਕ ਕੇ ਮੱਥੇ ਨੂੰ ਲਾਵੇ, ਸਮਾਂ ਦੇ ਸਵਾਸ ਦੋਵੇ ਹੋਣ ਸਫਲੇ, ਗੁਰੂ ਜੀ ਚਵਰ ਛਤਰ ਤਖਤ ਦੇ ਮਾਲਕ ਗੁਰਤਾ ਗੱਦੀ 'ਤੇ ਬਿਰਾਜਮਾਨ ਦਸਾਂ ਪਾਤਸ਼ਾਹੀਆਂ ਦੀ ਆਤਮਕ ਜੋਤ ਪਰਮ ਪਿਤਾ ਗੁਰਦੇਵ ਸਵਾਮੀ ਜੁਗੋ ਜੁਗ ਅਟਲ ਤਨ ਤਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਪਾਵਨ ਅਸਥਾਨ ਗੁਰਦੁਆਰਾ ਬਾਬਾ ਮੱਖਣ ਸ਼ਾਹ ਲਵਾਣਾ ਸਿੱਖ ਸੈਂਟਰ ਵਿਖੇ ਹਫ਼ਤਾਵਾਰੀ ਦੀਵਾਨਾਂ ਵਿੱਚ ਜੁੜ ਕਰਕੇ ਚੱਲ ਰਹੇ ਜੀਵਨ ਦੇ ਸਫ਼ਰ ਦੇ ਕੁਝ ਕੁ ਪਲ ਬਾਪੂ ਨੂੰ ਸਮਰਪਿਤ ਕਰਦਿਆਂ ਹੋਇਆਂ ਰਸ ਪੀਨੇ ਕੀਰਤਨ ਕਥਾ ਵਿਚਾਰਾਂ ਸਰਵਣ ਕਰ ਰਹੇ ਗੁਰੂ ਪਿਆਰੇ ਗੁਰੂ ਖਾਲਸਾ ਜੀਓ, ਵੱਡਿਆਂ ਭਾਗਾਂ ਵਾਲਿਓ, ਸਾਹਿਬ ਦੀ ਬਖਸ਼ਿਸ਼ ਹੋ ਰਹੀ ਹੈ। ਜ਼ਿੰਦਗੀ ਦੇ ਸਫ਼ਰ ਅੰਦਰ ਜਿਹੜਾ ਗੁਰੂ ਕੇ ਸਿੱਖ ਲਈ ਸਭ ਤੋਂ ਉੱਚਾ ਅਤੇ ਸੁੱਚਾ ਸਮਾਂ ਹੈ, ਉਹ ਗੁਰੂ ਦੀ ਗੋਦ ਵਿੱਚ ਬੈਠ ਕੇ ਉਸ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਬਤੀਤ ਕੀਤਾ ਹੋਇਆ ਸਮਾਂ ਹੁੰਦਾ। ਔਰ ਮੈਂ ਸਮਝਦਾ ਸਤਿਗੁਰੂ ਮਹਾਰਾਜ ਨੇ ਮਿਹਰ ਕੀਤੀ, ਤਰਸ ਕੀਤੀ, ਇਹ ਸਮਾਂ ਸਾਨੂੰ ਸੁਭਾਗਾ ਬਖਸ਼ਿਆ। ਆਪਾਂ ਗੁਰੂ ਦੇ ਚਰਨਾਂ ਅੰਦਰ ਜੁੜੀਏ, ਗੁਰੂ ਦਾ ਸ਼ੁਕਰਾਨਾ ਕਰੀਏ। ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਦੇ ਨਾਲ, ਫਿਰ ਜਿਵੇਂ ਗੁਰੂ ਜੀ ਬਖਸ਼ਿਸ਼ ਕਰਨਗੇ ਇਤਿਹਾਸ ਵੱਲ ਨਜ਼ਰ ਮਾਰੀ ਜਾਵੇਗੀ। ਸਰਬੱਤ ਮਾਈ ਪਾਈ, ਜਿੰਨੀਆਂ ਵੀ ਸੰਗਤਾਂ ਬੈਠੀਆਂ ਨੇ, ਮੇਰੀਆਂ ਮਾਤਾਵਾਂ, ਭੈਣਾਂ, ਬੱਚੇ, ਵੀਰ, ਬਜ਼ੁਰਗ, ਬੜੀ ਸਾਵਧਾਨਤਾ ਦੇ ਨਾਲ ਇੱਕ ਵਾਰੀ ਸਤਿਗੁਰਾਂ ਦੇ ਦਰਸ਼ਨ ਕਰੋ ਅਤੇ ਸਾਰੇ ਪਿਆਰ ਵਿੱਚ ਆ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ, ਸਤਿਗੁਰੂ ਮਹਾਰਾਜ ਕਿਰਪਾ ਕਰੀ, ਤੇਰੇ ਦਰ 'ਤੇ ਸਵਾਲੀ ਬਣ ਕੇ ਆਏ ਨੇ, ਜੋ ਮਨ ਵਿੱਚ ਇੱਛਾਵਾਂ ਨੇ ਗੁਰਮਤਿ ਦੇ ਅਨੁਸਾਰ ਆਪਣੇ ਦਰੋਂ ਘਰੋਂ ਪੂਰੀਆਂ ਕਰਨੀਆਂ। ਨਾਮ ਦੀ ਦਾਤ, ਸਿਰ ਭਰੋਸੇ ਦੀ ਦਾਤ ਆਪਣੇ ਦਰੋਂ ਕਰੋ ਗੁਰਸਿੱਖਾਂ ਦੀ ਝੋਲੀ ਦੇ ਵਿੱਚ ਪਾ ਕੇ ਨਵਾਜਣਾ ਸਤਿਗੁਰਾਂ, ਇਹ ਅਰਦਾਸ ਬੇਨਤੀ ਕਰਦਾ ਹਾਂ। ਆਓ ਪਿਆਰ ਵਾਲਿਓ, ਜਿੱਥੇ ਕਥਾ ਵਿਚਾਰਾਂ ਸਰਵਣ ਕਰੀਆਂ ਨੇ ਉਹਦੇ ਨਾਲ ਆਪਣੇ ਇਤਿਹਾਸ ਵੱਲ ਕੁਝ ਨਜ਼ਰ ਮਾਰਨ ਦਾ ਯਤਨ ਕਰੀਏ। ਮੇਰਾ ਮਨ ਮੰਨਿਆ ਕਿ ਜਨਵਰੀ ਦਾ ਮਹੀਨਾ, ਇਸ ਜਨਵਰੀ ਦੇ ਮਹੀਨੇ ਅੰਦਰ ਵਾਪਰੀ ਹੀ ਘਟਨਾ, ਅਜੋਕੇ ਸਮੇਂ ਅੰਦਰ ਵਾਪਰਿਆ ਇਤਿਹਾਸ ਆਪ ਜੀ ਨਾਲ ਸਾਂਝਾ ਕਰ ਜਾਵਾਂ। 6 ਜਨਵਰੀ ਸੰਨ 1999 ਨੂੰ ਭਾਰਤ ਦੇ ਹਕੂਮਤ ਉਸ ਅੰਨੇ ਕਾਨੂੰਨ ਨੇ ਕੌਮ ਦੇ 2 ਪਰਵਾਨਿਆਂ ਨੂੰ ਫਾਂਸੀ 'ਤੇ ਚਾੜ੍ਹਿਆ। ਉਹੀ ਦਿਨ ਚੱਲ ਰਹੇ ਨੇ, ਉਹਨਾਂ ਮਹਾਨ ਸ਼ਹੀਦਾਂ ਨੂੰ ਨਮਸਕਾਰ ਕਰਨ ਵਾਸਤੇ ਇਤਿਹਾਸ ਦੀਆਂ ਕੁਝ ਵਿਚਾਰਾਂ ਸਾਂਝੀਆਂ ਕਰਾਂਗਾ। ਉਸ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਦੇ ਹਾਂ, ਜਿੰਨੀਆਂ ਵੀ ਸੰਗਤਾਂ ਬੈਠੀਆਂ ਨੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਮੇਰਾ ਉਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਮੈਂ ਗੁਰੂ ਨਾਨਕ ਦੇ ਘਰ ਦਾ ਪ੍ਰਚਾਰਕ ਹਾਂ, ਸੱਚੀ ਗੱਲ ਕਹਿਣਾ ਮੇਰਾ ਫਰਜ਼ ਬਣਦਾ। ਭਾਵੇਂ ਸਿੱਖ ਕੌਮ ਅੰਦਰ ਕੋਈ ਗਦਾਰ ਪੈਦਾ ਹੋਇਆ ਉਹਦੀ ਗੱਲ ਕਰਨਾ, ਉਹਦੀ ਗਦਾਰੀ ਦੀ ਗੱਲ ਕਹਿ ਕੇ ਉਹਦੀ ਲਾਣਤ ਪਾਉਣਾ ਮੇਰਾ ਫਰਜ਼ ਬਣਦਾ। ਭਾਵੇਂ ਕੋਈ ਹੋਰ ਕਿਸੇ ਧਰਮ ਅਤੇ ਕਿਸੇ ਸ਼੍ਰੇਣੀ ਦੇ ਅੰਦਰ ਪੈਦਾ ਹੋਇਆ ਉਹਦੇ ਖਿਲਾਫ਼ ਬੋਲਣਾ ਮੇਰਾ ਫਰਜ਼ ਬਣਦਾ, ਇਹ ਮੇਰਾ ਰਾਈਟ ਹੈ, ਮੇਰਾ ਹੱਕ ਹੈ। ਸਭ ਤੋਂ ਪਹਿਲਾਂ ਬੇਨਤੀ ਕਰਾਂ, ਨਾ ਮੈਂ ਅਕਾਲੀਆਂ ਕਰਕੇ ਅਤੇ ਨਾ ਮੈਂ ਕਾਂਗਰਸ ਕਰਕੇ, ਕੇਵਲ ਮੈਂ ਗੁਰੂ ਕਾ ਸਿੱਖ ਹੋਣ ਦੇ ਨਾਤੇ ਗੁਰੂ ਦੀ ਬਾਤ ਪਾਉਣੀ ਚਾਹਾਂਗਾ। ਮੈਂ ਬਾਤ ਪਾਵਾਂਗਾ, ਤੁਸੀਂ ਹੁੰਗਾਰਾ ਭਰਿਓ, ਆਪਾਂ ਸਤਿਗੁਰ ਦੇ ਧੀਆਂ ਅਤੇ ਪੁੱਤਰਾਂ ਆਓ ਰਲ ਕੇ ਇਤਿਹਾਸ ਵੱਲ ਨਜ਼ਰ ਮਾਰੀਏ। ਭਾਰਤੀ ਹਕੂਮਤ ਨੇ ਸੰਨ 1984 ਦੇ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਟੈਕ ਕਰਾਇਆ, ਜਿਹਦੀ ਜ਼ਿੰਮੇਵਾਰ ਇੰਦਰਾ ਗਾਂਧੀ ਏ। ਅਟੈਕ ਹੋਇਆ, ਜਨਰਲ ਵੈਦਿਆ ਆ ਕੇ ਬੈਠਾ ਇੰਦਰਾ ਗਾਂਧੀ ਦੇ ਸਾਹਮਣੇ। ਇੰਦਰਾ ਗਾਂਧੀ ਨੇ ਸਾਰੀ ਹਾਲਾਤ ਨੂੰ ਅੱਖੀਂ ਜਾ ਕੇ ਹੈਲੀਕਾਪਟਰ ਦੇ ਵਿੱਚ ਜਾ ਕੇ ਵੇਖ ਲਿਆ ਸੀ। ਕਹਿੰਦੀ ਏ, ਜਨਰਲ ਵੈਦਿਆ ਤੈਨੂੰ ਸਰ ਕਰਨ ਵਾਸਤੇ ਭੇਜਿਆ ਸੀ, ਪਰ ਜਿੰਨਾ ਖੂਨ ਖਰਾਬਾ ਉੱਥੇ ਹੋਇਆ ਉਸ ਨੂੰ ਵੇਖ ਕੇ, ਸਰੋਵਰ ਦਾ ਬਦਲਿਆ ਉਸ ਪਾਣੀ ਦਾ ਰੰਗ ਵੇਖ ਕੇ ਮੈਨੂੰ ਇੰਝ ਲੱਗਦਾ ਜਿੱਥੇ ਤੂੰ ਆਪਣੀ ਮੌਤ ਨੂੰ ਦਾਵਤ ਦੇ ਦਿੱਤੀ ਹੈ ਨਾ, ਉਹਦੇ ਨਾਲ ਨਾਲ ਮੇਰੀ ਮੌਤ ਦੇ ਬਰੰਟ ਵੀ ਜਾਰੀ ਕਰਾ ਆ ਗਏ ਆ। ਇਸ ਗੱਲ ਵਿੱਚ ਦੋ ਰਾਇਆ ਨਹੀਂ, ਕਿਉਂਕਿ ਸਿੱਖ ਨੇ, ਇਹਨਾਂ ਨੇ ਉਧਾਰ ਨਹੀਂ ਰੱਖਣਾ, ਨਹੀਂ ਹੁੰਦਾ ਮੋੜਨਾ,
ਇੰਦਰਾ ਗਾਂਧੀ ਨੇ ਜਨਰਲ ਵੈਦਿਆਂ ਨੂੰ ਗੱਲ ਕਹੀ, ਉਹ ਗੱਲ ਪੂਰੀ ਹੁੰਦੀ ਹੈ। ਸਰਦਾਰ ਹਰਜਿੰਦਰ ਸਿੰਘ ਜਿੰਡਾ ਅਤੇ ਉਸ ਭਾਈ ਸੁੱਖੇ ਨੇ ਜਿੰਦੇ ਨੇ ਜਾ ਕੇ ਉਸ ਪੁਣੇ ਦੇ ਅੰਦਰ ਜਨਰਲ ਵੈਦਿਆਂ ਦਾ ਘੁੱਗਾ ਚਿੱਤ ਕੀਤਾ। ਇਤਿਹਾਸ ਦਾ ਮਜ਼ਬੂਨ ਹੈ। ਇੰਦਰਾ ਗਾਂਧੀ ਦਾ ਘੁੱਗਾ ਚਿੱਤ ਕਰਨ ਵਾਸਤੇ ਇੱਕ ਦਿਨ ਘਟਨਾ ਵਾਪਰਦੀ ਹੈ। ਕੌਣ? ਸਰਦਾਰ ਬੇਅੰਤ ਸਿੰਘ ਆਪਣੇ ਫੁੱਫੜ ਦੇ ਕੋਲ ਬੈਠਾ, ਸਵਾਲ ਕਰਕੇ ਕਹਿੰਦਾ, ਫੁੱਫੜ ਜੀ, ਸਿੱਖ ਕੌਮ ਦੇ ਉੱਤੇ ਜਦੋਂ ਮੁਸੀਬਤ ਦਾ ਚੱਕਰ ਝੁੱਲਦਾ ਹੈ ਨਾ, ਉਸ ਵੇਲੇ ਕੋਈ ਨਾ ਕੋਈ ਮਰਜੀਵੜਾ ਪੈਦਾ ਹੁੰਦਾ, ਕੀ ਅੱਜ ਵੀ ਸੋਖਾ ਤੇ ਮਹਿਤਾਬ ਸਿੰਘ ਕੋਈ ਬਣ ਕੇ ਆਉਣਗੇ? ਆਖਿਆ, ਬੇਅੰਤ ਸਿੰਘ, ਤੈਨੂੰ ਸਿੱਖੀ ਨਾਲ ਪਿਆਰ ਨਹੀਂ? ਕਹਿੰਦਾ, ਬੜਾ ਪਿਆਰ ਏ। ਕਹਿੰਦਾ, ਫਿਰ ਤੂੰ ਨਹੀਂ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਬਣ ਸਕਦਾ? ਬਸ ਕਹਿਣ ਦੀ ਦੇਰ ਸੀ। ਜਿਹਦੀ ਜ਼ਮੀਰ ਜਾਗਦੀ ਹੋਵੇ ਨਾ, ਯਾਦ ਰੱਖਿਓ, ਉਹਦੇ ਉੱਤੇ ਬੋਲੀ ਤਾਨਾ ਅਸਰ ਕਰਿਆ ਕਰਦਾ। ਜਿਹੜੇ ਬੰਦੇ ਦੇ ਅੰਦਰ ਜ਼ਮੀਰ ਏ ਨਹੀਂ, ਅਣਖ ਹੀ ਨਹੀਂ, ਹੌਸਲਾ ਹੀ ਨਹੀਂ, ਯਾਦ ਰੱਖਿਓ, ਉਹਨੂੰ ਲੱਖ ਲਾਣਤਾਂ ਪਾਈ ਜਾਵੇ ਕੋਈ ਅਸਰ ਨਹੀਂ ਹੁੰਦਾ। ਮਰਦ ਨੂੰ ਤਾਨਾ ਅਤੇ ਲੱਕੜ ਨੂੰ ਫਾਨਾ। ਬਚ ਗਿਆ ਮਰਦ ਨੂੰ ਤਾਨਾ, ਭਾਲ ਵਿੱਚ ਲੱਗ ਗਿਆ। ਹੁਣ ਇਸ ਕਾਰਜ ਨੂੰ ਕਰਨ ਵਾਸਤੇ ਕੋਈ ਉਪਰਾਲਾ ਕਰਾਂ। ਉਪਰਾਲਾ ਕਰਨ ਵਾਸਤੇ ਮਰਦ ਬਹਾਦਰ ਸੂਰਵੀਰ ਯੋਧੇ ਨੇ ਇੱਕ ਨੌਜਵਾਨ ਵਰਖੁਰਦਾਰ ਲੱਭਿਆ, ਜਿਹਦਾ ਨਾਂ ਇਤਿਹਾਸ ਦੇ ਅੰਦਰ ਆਉਂਦਾ, ਸਰਦਾਰ ਸਤਵੰਤ ਸਿੰਘ। ਸਤਵੰਤ ਸਿੰਘ ਅਤੇ ਬੇਅੰਤ ਸਿੰਘ ਦੀ ਜੋੜੀ ਬਣ ਗਈ ਹੈ। ਮਹਿਤਾਬ ਸਿੰਘ ਸੁੱਖਾ ਸਿੰਘ ਦੀ ਜੋੜੀ ਬਣੀ। ਉਹ ਕਦੇ ਉਸ ਯੋਧੇ ਜਿਹਨਾਂ ਨੇ ਸਿੱਖ ਰਾਜ ਦਾ ਐਲਾਨ ਕਰਕੇ ਜ਼ਕਰੀਆ ਖਾਨ ਨੂੰ ਆਖਿਆ ਸੀ, ਗਰਜਾ ਸਿੰਘ ਬੋਤਾ ਸਿੰਘ ਦੇ ਰੂਪ ਦੇ ਅੰਦਰ ਸਿੱਖ ਰਾਜ ਆ ਗਿਆ। ਜੋੜੀਆਂ ਬਣਦੀਆਂ ਰਹੀਆਂ, ਅੱਜ ਜੋੜੀ ਬਣ ਗਈ ਦੋਵੇਂ ਸਰਦਾਰਾਂ ਦੀ, ਦੋਵੇਂ ਸਰਦਾਰਾਂ ਦੀ ਜੋੜੀ ਬਣ ਗਈ। ਅਤੇ ਸਮੇਂ ਦੀ ਭਾਲ ਵਿੱਚ ਨੇ ਆਖਰ ਸਰਦਾਰ ਸਤਵੰਤ ਸਿੰਘ ਆਖਰੀ ਵਾਰੀ ਮਿਲਣ ਵਾਸਤੇ ਆਇਆ ਆਪਣੇ ਘਰਦਿਆਂ ਨੂੰ। ਮਾਂ ਨੂੰ ਮਿਲਿਆ, ਮਾਂ ਨੇ ਘੁੱਟ ਕੇ ਗਲਵੱਕੜੀ ਵਿੱਚ ਲਿਆ, ਆਖਿਆ, ਪੁੱਤਰਾ, ਜਦੋਂ ਤੂੰ ਆਉਂਦਾ ਮੇਰੇ ਖਾਲ ਕਾਲ ਜੇ ਠੰਡ ਪੈਂਦੀ ਹੈ। ਮਾਵਾਂ ਨੂੰ ਪੁੱਤਰਾਂ ਨਾਲ ਜ਼ਿਆਦਾ ਹੀ ਪਿਆਰ ਹੁੰਦਾ। ਘਰ ਦੇ ਅੰਦਰ ਖੁਸ਼ੀ ਦਾ ਮਾਹੌਲ ਹੈ। ਝੋਲਾ ਭਰ ਕੇ, ਬੈਗ ਭਰ ਕੇ ਜਿਹੜਾ ਲੈ ਕੇ ਆਇਆ ਸੀ ਕੱਪੜਿਆਂ ਦਾ, ਆਪਣੀ ਮਾਂ ਦੇ ਸਾਹਮਣੇ ਰੱਖ ਕੇ ਆਖਿਆ, ਮਾਏ, ਆ ਮੇਰੀਆਂ ਵਰਦੀਆਂ ਨੇ, ਇਹ ਮੇਰੇ ਲੀੜੇ ਨੇ, ਕੱਪੜੇ ਨੇ, ਇਹਨਾਂ ਨੂੰ ਸਾਂਭ ਕੇ ਰੱਖੀ। ਤੇਰਾ ਪੁੱਤਰ ਜਵਾਨ ਹੋ ਗਿਆ, ਹੁਣ ਇਹ ਵਰਦੀਆਂ ਨਹੀਂ ਆਉਂਦੀਆਂ। ਮੈਂ ਕਿਸੇ ਇਮਤਿਹਾਨ 'ਤੇ ਚੱਲਿਆ, ਤੇਰਾ ਬੇਟਾ ਇਮਤਿਹਾਨ ਦੇਣ ਜਾ ਰਿਹਾ, ਜੇ ਆ ਗਿਆ ਤਾਂ ਨਾ, ਅਤੇ ਰੱਬ ਦਾ ਸ਼ੁਕਰ ਹੈ, ਜੇ ਨਾ ਆਇਆ ਤਾਂ ਉਹਦਾ ਭਾਣਾ ਹੈ। ਆਪਣੇ ਬਾਪ ਨੂੰ ਇੱਕ ਗੱਲ ਆਖੀ, ਆਖਿਆ, ਬਾਪੂ, ਮੈਂ ਚਾਹੁੰਦਾ ਵਾਂ ਆਪਣੀ ਉਸ ਮੰਗੇਤਰ ਨੂੰ ਮਿਲਣਾ, ਜਿਹਦੇ ਨਾਲ ਮੇਰੀ ਚੰਦ ਨੂੰ ਪਹਿਲਾਂ ਮੰਗਣੀ ਹੋਈ ਹੈ, ਸੁਰਿੰਦਰ ਕੌਰ ਨੂੰ। ਆਖਿਆ, ਬੇਟਾ, ਜਿਹੜੇ ਇੱਜ਼ਤਦਾਰ ਪਰਿਵਾਰ ਹੁੰਦੇ ਨੇ ਉਹ ਇਸ ਤਰ੍ਹਾਂ ਵਿਆਹ ਤੋਂ ਪਹਿਲਾਂ ਮਿਲਦੇ ਨਹੀਂ। ਨਹੀਂ ਬਾਪੂ, ਮੇਰੀਆਂ ਕੁਝ ਜ਼ਰੂਰੀਆਂ ਗੱਲਾਂ ਨੇ, ਮੈਂ ਆਪਣੀ ਘਰਵਾਲੀ ਨਾਲ ਕਰਨਾ ਚਾਹੁੰਦਾ ਵਾਂ, ਉਹ ਮੇਰੀ ਮੰਗੇਤਰ ਹੈ। ਆਖਰ ਸਮਾਂ ਬਣਿਆ, ਆਪਣੇ ਘਰਵਾਲੀ ਨੂੰ ਪਹਿਲੀ ਮਿਲਣੀ ਦੇ ਅੰਦਰ ਇਹ ਗੱਲ ਕਹਿੰਦਾ, ਭਾਗਵਾਨ ਨੇ, ਮੈਂ ਕਿਸੇ ਕੋਰਸ 'ਤੇ ਜਾ ਰਿਹਾ, ਜੇ ਪਾਸ ਹੋ ਗਿਆ ਆਵਾਂਗਾ, ਵਿਆਹ ਰਚਾ ਲਿਆਂਗੇ, ਨਹੀਂ ਤਾਂ ਆਪਣੀ ਦੁਨੀਆ ਵਸਾ ਲਵੀਂ। ਬਸ ਉਸ ਰੱਬ 'ਤੇ ਸ਼ਿਕਵਾ ਨਾ ਕਰੀਂ। ਸਮਝ ਨਾ ਪਈ, ਵਾਪਸ ਚਲਾ ਗਿਆ। 31 ਅਕਤੂਬਰ ਦਾ ਦਿਨ ਚੜਿਆ, ਸਰਦਾਰ ਬੇਅੰਤ ਸਿੰਘ, ਸਰਦਾਰ ਸਤਵੰਤ ਸਿੰਘ ਨੇ ਗੋਲੀਆਂ ਮਾਰ ਕੇ ਇੰਦਰਾ ਗਾਂਧੀ ਨੂੰ ਨਰਕਾਂ ਦਾ ਟਿਕਟ ਦੇ ਕੇ ਤੋੜ ਦਿੱਤਾ। ਇੰਦਰਾ ਗਾਂਧੀ ਦੀ ਮੌਤ ਹੋਈ। ਆਖਰ ਸਰਦਾਰਾਂ ਨੇ ਹਥਿਆਰ ਸੁੱਟ ਦਿੱਤੇ, ਆਖਿਆ, ਸਾਡਾ ਕਿਸੇ ਨਾਲ ਵੈਰ ਨਹੀਂ, ਅਸੀਂ ਕਲਗੀਧਰ ਦੇ ਸਿੱਖ ਹਾਂ, ਅਕਾਲ ਤਖ਼ਤ ਦਾ ਬਦਲਾ ਲੈਣਾ ਸੀ ਲੈ ਲਿਆ, ਹੋਰ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਹਥਿਆਰ ਸੁੱਟ ਦਿੱਤੇ ਗਏ। ਸਰਦਾਰ ਸਤਵੰਤ ਸਿੰਘ ਵੱਲ ਤੱਕ ਕੇ ਇੱਕ ਸਿਪਾਹੀ ਵੱਧ ਕੇ ਗਾਲ ਦੇ ਕੇ, ਗਾਲ ਕੱਢ ਕੇ ਅੱਗੇ ਵਧਣ ਲੱਗਾ। ਸਰਦਾਰ ਬੇਅੰਤ ਸਿੰਘ ਨੇ ਮੂੰਹ 'ਤੇ ਮਾਰਿਆ ਥਪੇੜ, ਕਹਿਣ ਲੱਗਾ, ਗੱਲ ਸੁਣ, ਗਾਲ ਦੇਣ ਵਾਲੀ ਗੱਲ ਨਹੀਂ, ਜੇ ਅਸੀਂ ਚਾਹੁੰਦੇ ਤੁਹਾਡੇ ਵਰਗਿਆਂ ਨੂੰ ਕਈਆਂ ਨੂੰ ਇੱਥੇ ਲਤਾੜ ਸਕਦੇ, ਤੁਹਾਡੇ ਨਾਲ ਸਾਡੀ ਦੁਸ਼ਮਣੀ ਕੋਈ ਨਹੀਂ। ਬੇਅੰਤ ਸਿੰਘ 'ਤੇ ਗੋਲੀਆਂ ਚੱਲੀਆਂ, ਸਰਦਾਰ ਬੇਅੰਤ ਸਿੰਘ ਸ਼ਾਹ ਦਾ ਜਾਮ ਪੀ ਗਿਆ, ਸਤਵੰਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੇਸ ਚੱਲਿਆ, ਸਰਦਾਰ ਕੇਹਰ ਸਿੰਘ ਨੂੰ ਕੇਸ ਦੇ ਅੰਦਰ ਅੜਜਾ ਕੇ ਕਾਲ ਕੋਠੜੀ ਦੇ ਅੰਦਰ ਗ੍ਰਿਫਤਾਰ ਕਰਕੇ ਬੰਦ ਕਰ ਦਿੱਤਾ। ਦੋ ਬੱਬਰ ਸ਼ੇਰ ਹੁਣ ਕਾਲ ਕੋਠੜੀ ਦੇ ਅੰਦਰ ਨੇ। ਇਤਿਹਾਸ ਦਾ ਪੰਨਾ ਕਹਿੰਦਾ, ਪਹਿਲੀ ਵਾਰੀ ਮਿਲਣ ਵਾਸਤੇ ਗਈ ਮਾਂ ਮੰਗੇਤਰ ਅਤੇ ਉਹ ਸਰਦਾਰ ਤਰਲੋਕ ਸਿੰਘ ਆਪਣੇ ਪੁੱਤਰ ਨੂੰ ਜਦੋਂ ਮਿਲਣ ਵਾਸਤੇ ਗਿਆ, ਅੱਗੇ ਜਾ ਕੇ ਕੀ ਵੇਖਦਾ? ਠੰਡ ਹੈ, ਅੱਤ ਦੀ ਸਰਦੀ ਹੈ, ਹਕੂਮਤ ਨੇ ਤਰਸ ਨਹੀਂ ਕਰਿਆ। ਗੁਰੂ ਕੇ ਸਿੱਖਾਂ ਦੇ ਤਨ ਦੇ ਉੱਤੇ ਦੋਵਾਂ ਦੇ ਬਸ ਕਛਹਿਰੇ ਨੇ, ਹੋਰ ਕੋਈ ਕੱਪੜਾ ਪਾਉਣ ਵਾਸਤੇ ਨਹੀਂ। ਕੋਠੜੀ ਦੇ ਅੰਦਰ ਬੈਠ ਕੇ ਇੱਕ ਸਿਮਰਨ ਕਰਕੇ ਪਰਮਾਤਮਾ ਦੀ ਯਾਦ ਦੇ ਅੰਦਰ ਜੁੜ ਕੇ ਸਮਾਂ ਬਤੀਤ ਕਰ ਰਹੇ ਨੇ। ਸਰਦਾਰ ਤਰਲੋਕ ਸਿੰਘ ਕਹਿਣ ਲੱਗਿਆ, ਬੇਟਾ, ਉੱਠ ਕੇ ਤਾਂ ਵਿਖਾ, ਅੱਜ ਮੈਂ ਵੇਖਣਾ ਚਾਹੁੰਦਾ ਵਾਂ। ਜਦੋਂ ਕੰਧ ਦਾ ਸਾਥ ਲੈ ਕੇ ਫੜ ਕੇ ਕੰਧ ਉੱਠਣ ਲੱਗਿਆ ਨਾ, ਤਾਂ ਉੱਠਿਆ ਨਾ ਗਿਆ, ਅੱਖਾਂ ਭਰ ਗਈਆਂ, ਦੁਨੀਆ ਉਜੜੀ ਨਜ਼ਰ ਆਈ ਸਰਦਾਰ ਤਰਲੋਕ ਸਿੰਘ ਨੂੰ। ਕੱਲ ਜਿਸ ਪੁੱਤਰ ਦੇ ਉੱਤੇ ਮਾਣ ਕਰਦਾ ਸੀ, ਅੱਜ ਉਹ ਪੁੱਤਰ ਉੱਠਣ ਜੋਗਾ ਵੀ ਨਹੀਂ ਰਿਹਾ। ਉਹਦੀਆਂ
ਕੋਮਲ ਹੱਡੀਆਂ ਨੂੰ ਮਾਰ ਮਾਰ ਕੇ ਜ਼ਾਲਮਾਂ ਨੇ ਤੋੜ ਦਿੱਤਾ ਸੀ। ਆਓ ਜ਼ਰਾ ਤੱਕਣ ਦਾ ਯਤਨ ਕਰਿਓ। ਮਾਂ ਆਈ, ਮਾਂ ਕੋਲ ਬੋਲਿਆ ਨਾ ਗਿਆ, ਅੱਖਾਂ ਭਰ ਆਈਆਂ। ਆਖਰੀ ਵਾਰੀ ਮਿਲਣ ਵਾਸਤੇ ਆਈ ਉਹ ਘਰ ਵਾਲੀ ਜਿਹੜੀ ਸੀ ਸੁਰਿੰਦਰ ਕੌਰ, ਉਹਨੂੰ ਆਖਿਆ ਭਾਗਵਾਨ ਨੇ ਸ਼ਿਕਵਾ ਨਾ ਕਰੀ, ਮੈਂ ਤੈਨੂੰ ਸੱਚ ਦੱਸ ਕੇ ਆਇਆ ਸਾਂ, ਰੱਬ ਦਾ ਭਾਣਾ ਵਰਤੇਗਾ, ਅਸੀਂ ਆਪਣੀ ਖੇਡ ਰਚਾਉਣ ਵਾਸਤੇ ਚੱਲੇ ਹਾਂ ਔਰ ਭਾਣਾ ਵਰਤ ਗਿਆ, ਅਸੀਂ ਫਰਜ਼ ਨਿਭਾ ਦਿੱਤਾ। ਸੱਜਣੀ ਤੂੰ ਆਪਣੀ ਦੁਨੀਆ ਵਿਸ਼ਾਲ ਵਸਾ ਲਵੀਂ। ਉਸ ਭੈਣ ਨੇ ਇੱਕ ਪਰਨ ਕਰ ਲਿਆ, ਪਰਨ ਕਰ ਲਿਆ। ਅੱਜ ਲੋੜ ਹੈ ਬੜੇ ਪਿਆਰ ਵਾਲੇ ਗੁਰੂ ਕੇ ਸਿੱਖੋ ਅਤੇ ਇਤਿਹਾਸ ਨੂੰ ਪੜ੍ਹਨ ਦੀ। ਪਰਨ ਕੀ ਕਰ ਲਿਆ? ਉਹਨੇ ਪਰਨ ਕਰ ਲਿਆ, ਆਖਿਆ ਪਤੀ ਸਵਾਮੀ ਤੂੰ ਕੌਮ ਦੀ ਲੱਥੀ ਪੱਗ ਸਿਰ 'ਤੇ ਰੱਖੀ ਹੈ ਔਰ ਮੈਂ ਤੇਰੇ ਨਾਲ ਵਾਅਦਾ ਕਰਦੀ ਹਾਂ ਰਹਿੰਦੀ ਜ਼ਿੰਦਗੀ ਦੇ ਸਫ਼ਰ ਵਿੱਚ ਪਲ ਪਲ ਤੇਰੇ ਉੱਤੇ ਨਿਸ਼ਾਵਰ ਕਰ ਦਿਆਂਗੀ, ਤੇਰੀ ਪੱਗ ਨੂੰ ਕਦੇ ਦਾਗ ਨਹੀਂ ਲੱਗਣ ਦਿਆਂਗੀ। ਵਾਹਿਗੁਰੂ।